ਇਹ ਮਾਡਲ ਹੈਂਡ ਪੰਪ ਨੂੰ ਸਮਝਣ ਵਿੱਚ ਮਦਦ ਕਰਦਾ ਹੈ। ਤੁਹਾਨੂੰ ਇਸ ਵਾਸਤੇ ਇੱਕ ਫਿਲਮ ਕੈਨ, ਸਿੱਕਾ ਅਤੇ ਕੁਝ ਹੋਰ ਸਮੱਗਰੀ ਚਾਹੀਦੀ ਹੈ। ਸਭ ਤੋਂ ਪਹਿਲਾਂ ਕੈਨ ਦੇ ਢੱਕਣ ਵਿੱਚ ਕੈਂਚੀ ਨਾਲ ਮੋਰੀ ਕਰੋ, ਫਿਰ ਕੈਨ ਦੀ ਸਾਈਡ 'ਤੇ ਲੋਹੇ ਦੀ ਕਿੱਲ ਨਾਲ ਮੋਰੀ ਕਰੋ ਤਾਂ ਜੋ ਪਾਣੀ ਬਾਹਰ ਆ ਸਕੇ। ਸਕਸ਼ਨ ਵਾਲਵ ਬਣਾਉਣ ਲਈ ਕੈਨ ਦੇ ਆਧਾਰ 'ਤੇ ਵੱਡਾ ਮੋਰਾ ਕਰੋ। ਫਿਲਮ ਕੈਨ ਵਿੱਚ ਸਿੱਕਾ ਰੱਖੋ। ਪਾਣੀ ਦੀ ਬੋਤਲ ਦੇ ਢੱਕਣ ਵਿੱਚ ਦੋ ਮੋਰੀਆਂ ਕਰੋ, ਵੱਡੀ ਮੋਰੀ ਡਿਲੀਵਰੀ ਵਾਲਵ ਲਈ ਅਤੇ ਛੋਟੀ ਮੋਰੀ ਬਾਈਸਾਈਕਲ ਸਪੋਕ ਲਈ। ਬਾਈਸਾਈਕਲ ਸਪੋਕ ਨੂੰ ਢੱਕਣ ਵਿੱਚ ਪਾ ਕੇ ਦੋ ਨਟਾਂ ਨਾਲ ਜੋੜ ਦਿਓ। ਇਹ ਪਿਸਟਨ ਅਤੇ ਕੋਨ ਰੋਡ ਨੂੰ ਇਕੱਠਾ ਕਰ ਦੇਵੇਗਾ। ਦੋ ਸੈਂਟੀਮੀਟਰ ਲੰਬੀ ਚਿਪਕਣ ਵਾਲੀ ਟੇਪ ਲਵੋ, ਇਸਦਾ ਥੋੜ੍ਹਾ ਹਿੱਸਾ ਚਿਪਕਾ ਦਵੋ। ਡਿਲੀਵਰੀ ਵਾਲਵ ਬਣਾਉਣ ਲਈ ਕੈਪ ਦੇ ਫਰੇਮ ਦਾ ਚਿਪਕਣ ਵਾਲਾ ਹਿੱਸਾ ਫਿਕਸ ਕਰ ਦਵੋ। ਪੰਪ ਨੂੰ ਇਕੱਠਾ ਕਰਨ ਵਾਸਤੇ ਪਿਸਟਨ ਨੂੰ ਰੱਖ ਕੇ ਬੋਤਲ ਦੇ ਢੱਕਣ ਬੰਦ ਕਰ ਦਵੋ। ਪੰਪ ਨੂੰ ਪਾਣੀ ਵਿੱਚ ਰੱਖ ਦਵੋ। ਪਾਣੀ ਕੱਢਣ ਵਾਸਤੇ ਪੰਪ ਨੂੰ ਉੱਪਰ ਥੱਲੇ ਚਲਾਓ।